पहला उन्होंने पूछा तो मतलब पापा व्हीलचेयर अपनी कढ़न लगे से तो कहते डिसेबल हो तो कहते हाँ जी तो थानू व्हीलचेयर चाहिए असं क्या हाँ जी तो उन्होंने कहा जी व्हीलचेयर तो मिल जाएगी पर 1180 रुपये दो। वो कहते असं बिजनेस क्लास में देने सब कुछ तुम इकनोमिक क्लास हो तुहाडे कोल कोई राइट नहीं है। मैं कहा साडे कॉन्स्टिट्यूशन च लिखा गया कि सब नूं इक्वल राइट है नहीं कहते जी ये साडे कोल लिखती नहीं है। असं मेरे पापा ने फिर कहा असं कंप्लेंट करांगे तो वह कहते जिन मर्जी कर लो फिर अगर कोई डिसेबल बंदा गरीब बंदा मान लो एयरपोर्ट से ट्रैवल करता मैनू इन्नी दिक्कत आई हैं उन्होंने कितनी दिक्कत आनी है। पर जब उन्होंने 1185 किया तो मैं मना करता मैं क्या 1185 टू मच एक लेमैन बंदा एक आम बंदा 1185 अफोर्ड नहीं कर सकता। फिर जब असी 1185 रुपये देने मना करते तो उन्होंने कहा तुम आप ही जाओगे फिर असी हेल्प नहीं करनी। देखो जी माफ़ी मंगी उन्होंने CMD जिहड़े उन्होंने हुंदे डायरेक्टर प्लस चीफ जिहड़े हुंदे उन्होंने मंगी माफ़ी तो अपोलजी लैटर साढ़े को मेल से आई है। तो पहली गल उन्होंने कहा कि किसी भी व्हीलचेयर का बेसिक राइट हुंदा है किसी डिसेबल का व्हीलचेयर लेना किसी भी डिसेबल का बेसिक राइट है उस तो कोई चार्ज नहीं लिता जाऊगा। अपने हकों लई लड़न वाले लोग लड़ाकू नहीं जज्बाती हुंदे ने। अज जिहड़े इंसान नाल तुहानू मिलावांगे वह अपने हक लई अते लोकां दे हकां लई लड़ना जानदा है। वह है नैशनल अवार्डी विवेक जोशी। विवेक जोशी जी साडे नाल हैगे आ। एक बार इन्हां वल देखो ते तुहानू अजिहा लगेगा कि शायद मैं ये चीज़ां झूठ बोल रहा कि अपने हक लई ये लड़ सकदे होण, पर अजिहा नहीं है। इन्हां ने अपने हकां लई ते लोकां दे हकां लई इत्थों तक लड़ाई लड़ी कि इन्हां नूं राष्ट्रपति जी दे वल्लों अवार्ड भी दिता गया आ। ते इन्हां ने 2018 दे विच एक लड़ाई विढ़ी सीगी कि इह दिल्ली दे विच गए सीगे एयर इंडिया फ्लाइट दे जरिए। तां एयर इंडिया दे मुलाजमां ने इन्हां दे नाल बदसलूकी कीती अते इन्हां दी बेइज्जती कीती। उस तों बाद इन्हां ने एयर इंडिया के उपर केस किया तो अज उन्होंने लिखती माफ़ी अते इन्हां दीआं मंगां मन्नणियां पईआं। गलबात करांगे विवेक जोशी सब तो पहला स्वागत। स्वागत डेली पोस्ट दा और मैं तुहाडा भी स्वागत करदा मनदीप जी। तुसीं अपना कीमती समां मैनूं दित्ता और ये मेरी विक्टरी नहीं है ये सारे दिव्यांग जनां दी विक्टरी है जिहड़े डिसेबल लोकां दी विक्टरी है। क्योंकि मैं ये सोचदा हाँ कि जिहड़े डिसेबल लोग हुंदे आ उह दिमागों डिसेबल नहीं होंगे उन्हें जज्बाती मतलब उन्होंने इमोशनल बहुत स्ट्रोंग होंगे है पर जे उन्होंने इमोशन छेड़िया जाए तो फिर वो जिदा मतलब मैं अपने हकों में लड़िया मैं इस करके नहीं लड़िया कि मैं 1200 रुपये नहीं दे सकता जी 1185 रुपये नहीं दे सकता जी। मैं इसलिए लड़िया कि अगर कोई डिसेबल बंदा गरीब बंदा मान लो एयरपोर्ट से ट्रैवल करता मैनू इन्नी दिक्कत आई हैं उन्होंने कितनी दिक्कत आनी है होनगियाँ जबकि उन्होंने पता सीगा कि मैं ट्रैवल नहीं कर सकता मैं 100% डिसेबल हाँ और एयर इंडिया का स्टाफ जरा सेंसिटाइज नहीं सी। जो सर मैं चाहूँगा कि एक बार आप शुरू तो दसीए कि तुसी कित्थे जा रहे सीगे केड़ा समा सीगा 2018 दे विच तुसी कित्थों फ्लाइट लैनी सी कित्थों लैनी सी थोड़ा स्टार्टिंग दे विच विस्तार नाल आप गल कर लें। हाँ जी मैं थोड़ा रेक्टिफाई भी करूँगा तुहानू कि तुसी क्या दिल्ली में जाना सी मैं दिल्ली नहीं जाना सी सर मैं मुंबई एक अवार्ड फंक्शन सीगा अडैप्ट दा जिहदे विच मैंने चैंपियन अवार्ड मिलना सीगा। चैंपियन अवार्ड विच जिन्होंने डिसेबिलिटी विच सर्व पॉलिसी 100% डिसेबिलिटी के बावजूद जिन्होंने बहुत कुछ काम किया होंदा उन्होंने मिलता तो मैं जिदा ट्रैवलिंग हिस्ट्री मेरी बहुत रही है मैं अलग अलग फ्लाइट के अलग अलग मतलब टाइम के अलग अलग मोटिवेशन मेरा काम है तो मैं लोगों को मोटिवेट करता रहा। तो उस वे मैं मुंबई तो वापस आ रहा सी मैं जिदा ही मुंबई एयरपोर्ट से पहुँचा तो एक जो उदा एयरपोर्ट की ड्यूटी होंगी कि जो बाकी
ਫਲਾਈਟਸ ਦੇ ਵਿੱਚ ਆਪਾਂ ਜਾਂਦੇ ਹਾਂ, ਕਿਸੇ ਹੋਰ ਫਲਾਈਟ 'ਚ ਜਾਂਦੇ ਅਤੇ ਉਹਨਾਂ ਦਾ ਅਟੈਂਡੈਂਟ ਬਾਹਰ ਆਉਂਦਾ, ਸਾਨੂੰ ਪਿੱਕ ਕਰਕੇ ਬਾਹਰ ਅੰਦਰੋਂ ਅੰਦਰ ਲੈ ਕੇ ਜਾਂਦਾ ਏਅਰਪੋਰਟ 'ਤੇ, ਅਤੇ ਕਹਿੰਦਾ ਕਿ ਹਾਂਜੀ ਹੁਣ ਤੁਸੀਂ ਚੈੱਕ ਇਨ ਕਰ ਲਓ ਜਾਂ ਜੋ ਮਰਜ਼ੀ ਜੋ ਡਾਕੂਮੈਂਟੇਸ਼ਨ ਫਾਰਮੈਲਿਟੀਜ਼ ਹੁੰਦੀਆਂ ਹੋ ਜਾਂਦੀਆਂ। ਪਰ ਏਅਰ ਇੰਡੀਆ ਦੇ ਵਿੱਚ ਕੇਸ ਦੇ ਵਿੱਚ ਇਹ ਉਲਟਾ ਸੀਗਾ। ਅਸੀਂ ਉੱਥੇ ਗਏ ਅਤੇ ਉੱਥੇ ਪ੍ਰਾਈਵੇਟ ਵੈਂਡਰ ਨੇ ਸਾਨੂੰ ਕਿਹਾ ਕਿ 1100-1185 ਰੁਪਏ ਸਾਨੂੰ ਦਿਓ ਤਾਂ ਤੁਸੀਂ ਵੀਲ ਚੇਅਰ ਲੈ ਸਕਦੇ ਹੋ। ਪਹਿਲਾਂ ਉਹਨਾਂ ਨੇ ਪੁੱਛਿਆ ਸੀ ਮਤਲਬ ਆਪਾਂ ਵੀਲ ਚੇਅਰ ਆਪਣੀ ਕੱਢਣ ਲੱਗੇ ਸੀ ਅਤੇ ਕਹਿੰਦੇ ਤੁਸੀਂ ਵੀ ਡਿਸੇਬਲ ਹੋ, ਅਤੇ ਕਹਿੰਦੇ ਹਾਂਜੀ ਅਤੇ ਤੁਹਾਨੂੰ ਵੀਲ ਚੇਅਰ ਚਾਹੀਦੀ ਹੈ। ਅਸੀਂ ਕਿਹਾ ਹਾਂਜੀ, ਅਤੇ ਉਹਨਾਂ ਨੇ ਕਿਹਾ ਜੀ ਵੀਲ ਚੇਅਰ ਤਾਂ ਮਿਲ ਜਾਏਗੀ ਪਰ 1180 ਰੁਪਏ ਦਿਓ। ਏਅਰ ਇੰਡੀਆ ਦੇ ਤੁਹਾਡੇ ਆਫੀਸਰ ਨੇ ਕਿਹਾ ਕਿ 1185 ਰੁਪਏ ਲੱਗਣਗੇ ਜੇ ਵੀਲ ਚੇਅਰ ਤੁਸੀਂ ਯੂਜ਼ ਕਰਨੀ ਹੈ ਏਅਰਪੋਰਟ 'ਤੇ। ਨਹੀਂ ਉਹ ਆਫੀਸ਼ੀਅਲ ਵੈਂਡਰ ਹੈ, ਆਫੀਸ਼ੀਅਲ ਵੈਂਡਰ ਲਾਇਸੈਂਸ ਮਿਲਿਆ ਹੋਇਆ ਕਿ ਪੈਸੇ ਲੈ ਕੇ ਉਹਨਾਂ ਨੇ ਅੰਦਰ ਮਾਰਨੇ। ਉਹ ਕਹਿੰਦਾ ਜੀ ਜੇ ਤੁਸੀਂ ਪਰਚੀ ਕਟਾ ਲਓਗੇ, ਪਾਪਾ ਨੇ ਕਿਹਾ 1185, ਪਾਪਾ ਨੂੰ ਸੁਣਿਆ 185 ਰੁਪਏ, ਪਾਪਾ ਕਹਿੰਦੇ ਚਲੋ ਦੇ ਦੇਵਾਂਗੇ ਇੰਨੇ ਜਨਮਨ ਹੈ ਚਲੋ ਦੇ ਦਿੰਦੇ। ਪਰ ਜਦ ਉਹਨੇ 1185 ਕਿਹਾ ਤਾਂ ਮੈਂ ਮਨਾ ਕਰਤਾ, ਮੈਂ ਕਿਹਾ 1185 ਟੂ ਮੱਚ, ਇੱਕ ਨਹੀਂ ਮੈਨ ਬੰਦਾ ਆਮ ਬੰਦਾ 1185 ਅਫੋਰਡ ਨਹੀਂ ਕਰ ਸਕਦਾ। ਸਾਡੇ ਹਿੰਦੁਸਤਾਨ ਦੀ ਵਿਡੰਬਨਾ ਇਹ ਹੈ ਕਿ RPWD ਐਕਟ ਨੂੰ ਪਾਸ ਹੋਏ 4 ਸਾਲ ਹੋ ਗਏ, ਜਦਕਿ ਐਕਸੈਸੀਬਿਲਿਟੀ ਵਿੱਚ ਉਹਦੇ ਵਿੱਚ ਕਲੋਜ਼ ਸੀਗਾ ਕਿ ਜਦ ਦਾ ਐਕਟ ਬਣਿਆ ਵਿਦਇਨ ਦਾ 2 ਈਅਰਸ ਇਹ ਮਤਲਬ ਸਭ ਨੂੰ ਇਹ ਐਕਸੈਸੀਬਿਲਿਟੀ ਮਿਲਣੀ ਚਾਹੀਦੀ ਸੀ। ਅੱਜ ਵੀ ਮੈਂ ਟ੍ਰੇਨ 'ਚ ਸਫ਼ਰ ਨਹੀਂ ਕਰ ਸਕਦਾ, ਔਰ ਅੱਜ ਵੀ ਮੈਨੂੰ ਜੇ ਬਾਹਰ ਜਾਣਾ ਪੈਂਦਾ ਤਾਂ ਬਾਈ ਏਅਰ ਜਾਣਾ ਜ਼ਿਆਦਾ ਸੁਖਾਲਾ ਲੱਗਦਾ। ਅਤੇ ਮਤਲਬ ਇਹ ਵਿਡੰਬਣਾ ਹੈ ਸਾਡੇ ਦੇਸ਼ ਦੀ ਕਿ ਸਾਡੇ ਦੇਸ਼ ਵਿੱਚ ਐਕਸੈਸੀਬਿਲਿਟੀ ਨਾਂ ਦੀ ਕੋਈ ਚੀਜ਼ ਨਹੀਂ ਹੈ। ਮੈਂ ਵੱਡੇ ਪਲੇਟਫਾਰਮ 'ਤੇ ਤੁਹਾਡੇ ਚੈਨਲ ਰਾਹੀਂ ਇਹ ਦੱਸ ਰਿਹਾ ਕਿ 2 ਸਾਲ ਦੇ ਅੰਦਰ ਅੰਦਰ ਇਹ ਚੀਜ਼ ਹੋਣੀ ਚਾਹੀਦੀ ਸੀ ਜਿਹੜੀ ਅੱਜ ਤੱਕ ਨਹੀਂ ਹੋਈ। ਐਕਸੈਸੀਬਿਲਿਟੀ ਦਾ ਕੋਈ ਮਤਲਬ ਕੋਈ ਗੱਲ ਹੀ ਨਹੀਂ ਹੈ। ਹੁਣ ਤੁਸੀਂ ਮੌਲਾਂ 'ਚ ਜਾਓ ਉੱਥੇ ਵੀ ਐਕਸੈਸੀਬਿਲਿਟੀ ਨਹੀਂ ਹੈ। ਮੈਂ ਇਲੈਕਸ਼ਨ ਕੰਪੇਨ ਦੇ ਵਿੱਚ ਸੀਗਾ, ਉੱਥੇ ਵੀ ਬੂਥ ਆਡਿਟ ਅਸੀਂ ਕੀਤੇ, ਸਾਡੀ ਟੀਮ ਨੇ ਕੀਤੇ, ਸਰਦਾਰ ਅਮਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਅਸੀਂ ਬੂਥ ਆਡਿਟ ਕੀਤੇ, ਪਰ ਉੱਥੇ ਵੀ ਸਾਨੂੰ ਐਕਸੈਸੀਬਿਲਿਟੀ ਦਾ ਕੋਈ ਨਾਂ ਸਕੂਲਾਂ ਦੇ ਵਿੱਚ ਵੀ ਨਹੀਂ, ਨਾ ਕਿਤੇ ਹੋਰ ਮਿਲੇ। ਅਸੀਂ ਇਹ ਸਹੂਲਤਾਂ ਤੋਂ ਥੋੜ੍ਹਾ ਜਿਹਾ ਵਾਂਝੇ, ਸਾਡੀ ਤਰਾਸਦੀ ਹੈ ਕਿ ਇਹ ਸਹੂਲਤਾਂ ਲਾਜ਼ਮੀ ਹੈਗੀਆਂ ਨੇ ਕਿ ਇਹ ਹਰ ਥਾਂ ਤੇ ਹੋਣੀਆਂ ਚਾਹੀਦੀਆਂ ਨੇ, ਪਰ ਥੋੜ੍ਹਾ ਜਿਹਾ ਸਿਵਲ ਰਾਈਟ ਦੀ ਗੱਲ ਕਰਦੇ ਹਾਂ ਆਪਾਂ, ਤੇ ਬੇਸਿਕ ਸਿਵਲ ਰਾਈਟ ਕਿੱਥੇ ਹੈ ਜੀ? ਆਪਾਂ ਇਕੁਐਲਿਟੀ ਦੀ ਗੱਲ ਕਰਦੇ ਹਾਂ, ਇਕੁਐਲਿਟੀ ਕਿੱਥੇ ਹੈ? ਆਪਾਂ ਜੇ 1185 ਰੁਪਏ ਦਿੰਦੇ ਸਾਨੂੰ VIP ਨੂੰ ਮਿਲਦਾ ਤਾਂ ਫਿਰ ਲੜਾਈ ਨਹੀਂ ਹੁੰਦੀ। ਪਰ ਲੜਾਈ ਮੈਨੂੰ ਪੈਸੇ ਦਾ ਨਹੀਂ ਸੀ ਕਿ ਮੈਂ ਦੇ ਸਕਦਾ ਕਿ ਨਹੀਂ ਦੇ ਸਕਦਾ। ਮੇਰੇ ਲਈ ਆਪਸ਼ਨ ਇਹ ਸੀ ਕਿ ਮੇਰੇ ਲਈ ਉਹਨਾਂ ਮੈਨੂੰ ਖਿਆਲ ਆਇਆ ਕਿ ਜਿਹੜੇ ਬੰਦੇ ਨਹੀਂ ਦੇ ਸਕਦੇ ਉਹਨਾਂ ਦਾ ਕੀ ਹੋਊਗਾ। ਇਹ ਲੈਂਦੇ ਵੀ ਹੋਣਗੇ ਕਈਆਂ ਤੋਂ, ਤਾਂ ਫਿਰ ਤੁਹਾਨੂੰ ਉੱਥੇ ਕਿੱਦਾਂ ਦੀ ਪਰੇਸ਼ਾਨੀ ਕਿੱਦਾਂ ਦੀ ਆਈ? ਕਿਉਂਕਿ ਮੈਨੂੰ ਤੁਹਾਡੇ ਫਾਦਰ ਸਾਹਿਬ ਦੱਸ ਰਹੇ ਸੀ ਕਿ ਤੁਸੀਂ ਜਿਹੜੇ ਸ਼ੋਪਿੰਗ ਵਾਲੇ ਵੀਲ ਜਿਹੜੇ ਹੁੰਦੇ ਨੇ ਜਿੱਦਾਂ ਉਹ ਸ਼ੋਪਿੰਗ ਕਰਦੇ ਆ ਮੌਲ ਦੇ ਵਿੱਚ, ਜਿੱਦਾਂ ਉਹਨਾਂ ਨੂੰ ਫੜ ਕੇ ਤੁਸੀਂ ਚੱਲੇ ਹੋ ਫਿਰ? ਨਹੀਂ, ਪਹਿਲਾਂ ਤਾਂ ਬੜੀ ਮੁਸ਼ਕਿਲ ਨਾਲ ਆਪਾਂ ਡਰਾਈਵਰ ਦੀ ਹੈਲਪ ਨਾਲ ਵੀਲ ਚੇਅਰ ਤੋਂ ਉੱਤੇ, ਡਰਾਈਵਰ ਚਲਾ ਗਿਆ, ਫਿਰ ਟੈਕਸੀ ਦਾ ਡਰਾਈਵਰ ਜਿਹੜਾ ਸੀਗਾ ਉਹਦੀ ਹੈਲਪ ਨਾਲ ਅਸੀਂ ਮਤਲਬ ਬੈਠੇ ਵੀਲ ਚੇਅਰ, ਫਿਰ ਜਦ ਅਸੀਂ 1185 ਰੁਪਏ ਦੇਣੇ ਮਨਾ ਕਰਤੇ ਤੇ ਉਹਨਾਂ ਨੇ ਕਿਹਾ ਤੁਸੀਂ ਆਪ ਹੀ ਜਾਓਗੇ, ਫਿਰ ਅਸੀਂ ਹੈਲਪ ਨਹੀਂ ਕਰਨੀ। ਅੱਛਾ, ਹਾਂਜੀ। ਤੇ ਫਿਰ ਮੈਨੂੰ ਆਈਡੀਆ ਆਇਆ, ਮੈਂ ਕਿਹਾ ਪਾਪਾ ਜਿਹੜੀ ਸਮਾਨ ਦੀ ਟਰਾਲੀ ਹੁੰਦੀ ਹੈ ਜਿਹਦੇ 'ਤੇ ਆਪਾਂ ਸਮਾਨ ਰੱਖਦੇ ਹਾਂ ਉਹ ਫ੍ਰੀ ਹੁੰਦੀ ਹੈ, ਤੁਸੀਂ ਉਹਨੂੰ ਮੈਂ ਉਹਨੂੰ ਧਕੇ ਲੂੰਗਾ ਤੁਸੀਂ ਮੈਨੂੰ ਧਕੇ ਲਓ, ਤੇ ਇੱਦਾਂ ਅਸੀਂ ਐਂਟਰ ਕੀਤੇ ਹਾਂ। ਅੱਛਾ, ਤੇ ਇੱਦਾਂ ਹੀ ਅਸੀਂ ਜਦ ਉੱਥੇ ਗਏ ਹਾਂ ਚੈੱਕ ਇਨ ਕੀਤਾ ਤੇ ਉੱਥੇ ਹਿੰਮਤ ਨੀ ਹਾਰੀ, ਮੈਂ ਕਿਹਾ ਜੇ ਅੱਜ ਪੈਸੇ ਦੇ ਦਿੱਤੇ ਫਿਰ ਹਮੇਸ਼ਾ ਵਾਸਤੇ ਪ੍ਰੈਜ਼ੀਡੈਂਟ ਬਣ ਜਾਂਦਾ ਲੋਕਾਂ ਵਾਸਤੇ। ਫਿਰ ਉੱਥੇ ਤੁਸੀਂ ਕੀ ਕੇਸ ਕੀ ਕੀਤਾ ਸੀਗਾ ਉਹਨਾਂ ਦੇ ਉੱਪਰ? ਨਹੀਂ, ਮੈਂ ਹਲੇ ਕੇਸ ਦੀ ਸ਼ੁਰੂਆਤ ਹੋਈ ਹੈ ਜੀ, ਹਲੇ ਕੇਸ ਤੇ ਹੋਣਾ ਹੈ, ਕਿਉਂਕਿ ਉੱਥੇ ਮੈਂ ਦੇਖਿਆ ਉਹ ਉੱਥੇ ਡਿਸੇਬਲ ਦੀ ਕੋਈ ਅਲੱਗ ਲਾਈਨ ਨਹੀਂ ਸੀ, ਨਾ ਸੀਨੀਅਰ ਸਿਟੀਜ਼ਨ ਸੀ। ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਇੱਥੇ ਤਾਂ ਕੋਈ ਮਤਲਬ, ਉਹ ਕਹਿੰਦੇ ਅਸੀਂ ਬਿਜ਼ਨਸ ਕਲਾਸ ਨੂੰ ਦਿੰਦੇ ਹਾਂ ਸਭ ਕੁਛ, ਤੁਸੀਂ ਇਕਨੋਮਿਕ ਕਲਾਸ ਹੋ, ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈਗਾ।
ਮੈਂ ਕਿਹਾ ਸਾਡੇ ਕੌਨਸਟੀਟਿਊਸ਼ਨ 'ਚ ਲਿਖਿਆ ਗਿਆ ਕਿ ਸਭ ਨੂੰ ਇਕੁਅਲ ਰਾਈਟ ਹੈ, ਨਹੀਂ ਕਹਿੰਦੇ ਜੀ ਇਹ ਸਾਡੇ ਕੋਲ ਲਿਖਤੀ ਨਹੀਂ ਹੈ। ਅਸੀਂ ਮੇਰੇ ਪਾਪਾ ਨੇ ਫਿਰ ਕਿਹਾ ਅਸੀਂ ਕੰਪਲੇਂਟ ਕਰਾਂਗੇ, ਅਤੇ ਉਹ ਕਹਿੰਦੇ ਜਿਹਨੂੰ ਮਰਜ਼ੀ ਕਰ ਲਓ। ਫਿਰ ਸੀਨੀਅਰ ਅਫਸਰ ਨੂੰ ਮਿਲਾਇਆ, ਕਹਿੰਦਾ ਅਸੀਂ ਹਿਊਮਨੀਟੇਰੀਅਨ ਗਰਾਊਂਡ 'ਤੇ ਸੋਚ ਸਕਦੇ ਹਾਂ ਪਰ ਸਾਡੇ ਕੋਲ ਲਿਖਤੀ ਗਾਈਡਲਾਈਨ ਨਹੀਂ ਹੈ। ਅੱਛਾ, ਮੈਂ ਕਿਹਾ ਮੈਂ ਨੈਸ਼ਨਲ ਬਾਡੀ ਬੰਦਾ, ਤੁਸੀਂ ਇੱਦਾਂ ਮੇਰੇ ਨਾਲ ਨਹੀਂ ਕਰ ਸਕਦੇ। ਅਤੇ ਮੈਨੂੰ ਰਾਸ਼ਟਰਪਤੀ ਨੇ ਸਨਮਾਨ ਦਿੱਤਾ ਮੇਰੇ ਕੰਮ ਕਰਕੇ, ਮੈਨੂੰ ਬੜੀ ਮਾਣ ਪ੍ਰਾਪਤ ਹੁੰਦਾ ਇਸ ਗੱਲ ਦਾ ਕਿ ਮੈਨੂੰ ਰਾਸ਼ਟਰਪਤੀ ਤੋਂ ਸਨਮਾਨ ਮਿਲਿਆ। ਅਤੇ ਮੈਂ ਆਮ ਬੰਦਾ ਨਹੀਂ ਹਾਂ, ਮੈਂ ਡਿਸੇਬਿਲਟੀ ਕਾਨਫਰੰਸ ਅਟੈਂਡ ਕਰਨ ਲਈ ਇੱਕ ਵਾਰ ਨਹੀਂ 50 ਵਾਰ ਗਿਆ, ਅਤੇ ਤੁਹਾਡੀ ਏਅਰ ਇੰਡੀਆ ਤੋਂ ਗਿਆ। ਪਰ ਮੁੰਬਈ ਵਾਲਾ ਜਿਹੜਾ ਏਅਰ ਇੰਡੀਆ ਦਾ ਸਟਾਫ ਹੈ, ਆਈ ਐਮ ਸੋਰੀ ਟੂ ਸੇ ਕਿ ਦੇ ਹੈਵ ਨੋ ਨੌਲੇਜ ਕਿ ਹਾਊ ਟੂ ਡੀਲ ਵਿਦ ਡਿਸੇਬਿਲਟੀ ਏਬਲ ਪੀਪਲ। ਤੁਹਾਨੂੰ ਉੱਥੇ ਕਿੰਨਾ ਕੁ ਚਿਰ ਲੱਗਾ ਫਿਰ ਕਿ ਸਾਰਾ ਖੱਜਲ ਹੋਣ 'ਤੇ ਸਭ ਕੁਛ ਕਰਨ 'ਤੇ ਕਿੰਨਾ ਟਾਈਮ ਲੱਗ ਗਿਆ ਸੀ ਫਿਰ? ਦੇਖੋ ਜੀ, ਅਸੀਂ 2 ਘੰਟੇ ਪਹਿਲਾਂ ਪਹੁੰਚ ਗਏ ਸੀ, ਅਤੇ ਫਲਾਈਟ ਚੜ੍ਹਨ ਨੂੰ ਮਤਲਬ ਜਦ ਪਾਪਾ ਨੇ ਉਹਨਾਂ ਨੂੰ ਧਮਕੀ ਦਿੱਤੀ ਅਤੇ ਬਹੁਤ ਸਾਰਾ ਇਸ਼ੂ ਹੋ ਗਿਆ, ਅਤੇ ਫਲਾਈਟ ਚੜ੍ਹਨ 'ਤੇ 15 ਮਿੰਟ ਰਹਿ ਗਏ ਸੀ ਫਲਾਈਟ ਚੱਲਣ 'ਚ, ਅਤੇ ਜਦ ਪਾਪਾ ਨੇ ਕਿਹਾ ਮੈਂ ਸ਼ੁਰੂ ਕਰੂੰਗਾ ਤੁਹਾਨੂੰ, ਅਤੇ ਉਹ ਫਿਰ ਡਰ ਗਏ ਕਿ ਆਪਾਂ ਕਿਹਾ 30 ਲੱਖ ਲਈ ਤੁਹਾਨੂੰ ਸੂ ਕਰਾਂਗੇ, ਕੋਰਟ 'ਚ ਲੈ ਕੇ ਜਾਵਾਂਗੇ, ਕੰਪਨਸੇਸ਼ਨ ਤੁਹਾਨੂੰ ਦੇਣੀ ਪੈਣੀ। ਫਿਰ ਉਹਨਾਂ ਨੇ ਇੱਕ ਬੰਦਾ ਦਿੱਤਾ ਔਰ ਬੰਦਾ ਉਹ ਭਜਾ ਕੇ ਸਾਨੂੰ ਆਖਿਰ 'ਚ ਪਹੁੰਚਾਇਆ ਉਹਨੇ। ਉਹ ਕਹਿੰਦੇ ਥੋੜ੍ਹਾ ਜਲਦੀ ਦੱਸ ਦਿੰਦੇ ਅਤੇ ਆਪਾਂ ਜਲਦੀ ਕਰ ਦਿੰਦੇ, ਪਰ ਇਨ ਟਾਈਮ ਉਹਨਾਂ ਨੇ ਪਾਪਾ ਨੂੰ ਹਰਾਸ ਕੀਤਾ ਅਤੇ ਮੈਨੂੰ ਵੀ ਹਰਾਸ ਕੀਤਾ। ਮੈਨੂੰ ਜਿੱਥੇ ਟੁੱਟੀ ਵੀਲਚੇਅਰ ਹੁੰਦੀਆਂ ਉੱਥੇ ਉਹਨਾਂ ਦਾ ਇੱਕ ਅਟੈਂਡੈਂਟ ਆ ਕੇ ਪਾਪਾ ਨੂੰ ਲੈ ਗਿਆ ਕਿ ਵੀਲਚੇਅਰ ਪੈਕ ਕਰਾਉਣੀ, ਵੋਕਰ ਪੈਕ ਕਰਾਉਣਾ, ਅਤੇ ਤੁਸੀਂ ਪੈਕੇਜਿੰਗ ਰੂਮ 'ਚ ਔਰ ਪੈਕੇਜਿੰਗ ਰੂਮ ਤੋਂ ਲੈ ਗਿਆ, ਕਿਰਾਇਆ ਅੱਧਾ ਘੰਟਾ ਬਿਠਾ ਕੇ ਉਹਨਾਂ ਨੂੰ ਵਾਪਸ ਤੋੜਤਾ ਕਿ ਜੇ ਲੋੜ ਪਈ ਤਾਂ ਤੁਹਾਡਾ ਇਸਤੇਮਾਲ ਕਰਾਂਗੇ। ਲੈ ਕੇ ਕਿਉਂ ਆਏ? ਅਤੇ ਉਹ ਕਹਿੰਦਾ ਜੀ ਨਹੀਂ ਨਹੀਂ ਤੁਸੀਂ ਬੇਟੀ ਨੂੰ ਸਾਂਭੋ। ਅਤੇ ਮੈਨੂੰ ਉੱਥੇ ਇਕੱਲੇ 'ਚ ਛੱਡਤਾ ਜਿੱਥੇ ਦੀਵਾਰ ਵੱਲ ਨੂੰ ਮੂੰਹ ਕਰਕੇ ਨਾ ਮਤਲਬ ਟੁੱਟੀਆਂ ਵੀਲਚੇਅਰ ਇੱਥੇ ਹੁੰਦੀਆਂ, ਅਤੇ ਉੱਥੇ ਉਸ ਵੇਲੇ ਮੇਰੇ ਕੋਲ ਮੋਬਾਇਲ ਨਹੀਂ ਸੀਗਾ, ਨਹੀਂ ਤਾਂ ਮੈਂ ਉਸ ਵੇਲੇ ਹੀ ਇਹਨਾਂ ਦਾ ਤਮਾਸ਼ਾ ਕਰ ਦੇਣਾ ਸੀ। ਪਰ ਚਲੋ ਇਹ ਮੈਨੂੰ ਇੱਕ ਲੈਸਨ ਸੀਗਾ ਕਿ ਹਮੇਸ਼ਾ ਆਪਣੇ ਕੋਲ ਮੋਬਾਇਲ ਰੱਖਣਾ ਚਾਹੀਦਾ, ਅਤੇ ਕਦੇ ਵੀ ਕੋਈ ਕੰਪਲੀਕੇਸ਼ਨ ਆਵੇ ਤਾਂ ਨਾਲ ਹੀ ਮਤਲਬ ਲੈਸਨ ਮਿਲਦੇ ਜ਼ਿੰਦਗੀ। ਉਹ ਤਾਂ ਹੈ ਹੀ। ਤਾਂ ਫਿਰ ਉਸ ਤੋਂ ਬਾਅਦ ਤੁਸੀਂ ਟਵੀਟ ਕੀਤਾ ਕਿ ਜਾਂ ਫਿਰ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਸੀ? ਨਹੀਂ, ਮੈਂ ਦੇਖੋ ਜੀ ਉਹਨਾਂ ਨੇ ਅਗਰ ਮੈਂ ਲਾਇਰ ਵੀ ਹੈ ਬਾਏ ਪ੍ਰੋਫੈਸ਼ਨ ਔਰ ਲੀਗਲੀ ਮੈਨੂੰ ਪਤਾ ਹੈ ਕਿ ਇਹਨਾਂ ਨੇ ਕਿਸ ਤਰ੍ਹਾਂ ਮੈਨੂੰ ਹਰਾਸ ਕਰ ਸਕਦੇ ਸੀ, ਮੈਂ ਦੂਜੇ ਤਰੀਕੇ ਨਾਲ ਵੀ ਜਾ ਸਕਦਾ ਸੀ, ਕੰਪਨਸੇਸ਼ਨ ਵੱਲ ਵੀ ਜਾ ਸਕਦਾ ਸੀ ਭਾਈ, ਪਰਸਨਲੀ ਦੈਟ ਆਪਸ਼ਨ ਕਿ ਕੰਪਨਸੇਸ਼ਨ ਮੈਨੂੰ ਲੈ ਕੇ ਮੈਂ ਕੀ ਕਰਨਾ, ਜੇ ਪੈਸੇ ਮਿਲ ਵੀ ਗਏ ਉਹਦੇ ਨਾਲ ਮੇਰੇ ਭਰਾਵਾਂ ਦਾ ਫਾਇਦਾ ਤਾਂ ਨਹੀਂ ਹੋਣਾ, ਕਿਸੇ ਹੋਰ ਦਾ ਫਾਇਦਾ ਤਾਂ ਨਹੀਂ ਹੋਣਾ, ਮੈਂ ਕੰਪਨਸੇਸ਼ਨ ਲੈ ਕੇ ਕੀ ਕਰੂੰਗਾ? ਅਤੇ ਮੇਰਾ ਮਨ 'ਚ ਸੀਗਾ ਕਿ ਪੰਗਾ ਲਵਾਂ ਅਤੇ ਇੱਦਾਂ ਦਾ ਲਵਾਂ ਕਿ ਇਹਨਾਂ ਨੂੰ ਯਾਦ ਆ ਜੇ ਕਿ ਬਾਕੀ ਆਉਣ ਵਾਲੇ ਜਿਹੜੇ ਲੋਕ ਹੋਣਗੇ ਉਹਨਾਂ ਨੂੰ ਥੋੜ੍ਹਾ ਜਿਹਾ ਸਹੂਲਤ ਮਿਲ ਸਕੇ। ਹਾਂਜੀ ਹਾਂਜੀ, ਇਹੀ ਮੇਰਾ ਮਨ ਦੇ ਵਿੱਚ ਵਿਚਾਰ ਸੀ। ਤਾਂ ਮੈਂ ਕਿਉਂਕਿ ਜੇ ਮੈਂ ਪਹਿਲਾਂ ਪੰਗਾ ਲੈਂਦਾ ਤਾਂ ਫਿਰ ਇਹਨਾਂ ਨੇ ਕਹਿਣਾ ਸੀ ਜੁਰਿਸਡਿਕਸ਼ਨ ਨਹੀਂ ਹੈ, ਤੁਸੀਂ ਦਿੱਲੀ ਦੀ ਫਲਾਈਟ ਫੜ ਕੇ ਦਿੱਲੀ ਆਓ, ਫਿਰ ਇੱਦਾਂ ਕਰੋ ਉੱਦਾਂ ਕਰੋ, ਫਿਰ ਉੱਦਾਂ ਹਰਾਸ ਕਰਨਾ ਸੀ। ਮੈਂ ਡਿਸੇਬਿਲਟੀ ਕਮਿਸ਼ਨਰ ਨੂੰ ਲਿਖਿਆ, ਚੀਫ ਕਮਿਸ਼ਨਰ ਵਿਦ ਡਿਸੇਬਿਲਟੀ ਸਪੈਸ਼ਲ, ਇੱਕ ਹਾਈ ਕੋਰਟ ਦੇ ਕੋਲ ਪਾਵਰ ਹੁੰਦੀ ਹੈ ਜਿਹਦੇ ਵਿੱਚ ਸਾਡੇ ਦਿਵਿਆਂਗਾਂ ਦੇ ਹੱਕਾਂ ਵਾਸਤੇ ਲੜਾਈ ਲੜੀ ਜਾਂਦੀ ਹੈ, ਅਤੇ ਉਹਨਾਂ ਨੂੰ ਮੈਂ ਲਿਖਿਆ। ਸਾਡੀ ਮਤਲਬ ਕਾਫੀ ਮੀਡੀਆ ਨੇ ਬਹੁਤ ਸਪੋਰਟ ਕੀਤੀ ਇਸ ਕੰਮ 'ਚ, ਪ੍ਰਿੰਟ ਮੀਡੀਆ ਨੇ ਬਹੁਤ ਸਪੋਰਟ ਕੀਤੀ, ਤੁਹਾਡੇ ਚੈਨਲ ਦੇ ਵੀ ਰਾਹੀਂ ਵੀ ਗੱਲਾਂ ਉੱਠੀਆਂ, ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਮੀਡੀਆ ਦਾ ਇਹ ਬੜਾ ਐਕਟਿਵ ਰੋਲ ਰਿਹਾ ਇਸ ਗੱਲ ਨੂੰ ਪ੍ਰਮੋਟ ਕਰਨ 'ਚ, ਇਸ ਗੱਲ ਨੂੰ ਹਾਈਲਾਈਟ ਕਰਨ 'ਚ। ਜਦ ਇਹ ਖਬਰ ਮੈਂ ਅਗਲੇ ਦਿਨ ਆਇਆ ਅਤੇ ਮੈਂ ਦੱਸੀ ਲੋਕ ਪਬਲਿਕ ਨੂੰ, ਅਤੇ ਮੀਡੀਆ ਦਾ ਬੜਾ ਸਪੋਰਟਿਵ ਰੋਲ ਰਿਹਾ, ਅਤੇ ਕੁਛ ਚੈਨਲਾਂ ਨੇ ਪੂਰੇ ਦਿਨ ਮੇਰੀ ਕਵਰੇਜ ਕੀਤੀ, ਅਤੇ ਸਾਨੂੰ ਯੂਟਿਊਬ 'ਤੇ ਅੱਜ ਵੀ ਮਿਲ ਜਾਏਗੀ। ਅਤੇ ਮਸਲਾ ਇਹ ਸੀਗਾ ਕਿ ਮੈਂ ਆਪਣੇ ਰਾਈਟ ਵਾਸਤੇ ਸਿਰਫ ਨਹੀਂ ਲੜਿਆ, ਮੈਂ ਉਹਨਾਂ ਵਾਸਤੇ ਵੀ ਲੜਿਆ ਕਿਉਂਕਿ ਜਿਹੜੇ ਡਿਸੇਬਲ ਸੀਗੇ, ਜਿਹੜੇ ਓਲਡ ਏਜ ਸੀਗੇ, ਤਾਂ ਹਾਂ ਪਰੇਸ਼ਾਨੀ ਤਾਂ ਬਹੁਤ ਆਈ। ਜੀ ਸਰ, ਇੱਕ ਇਹ ਦੱਸੋ ਕਿ ਤੁਹਾਡੇ ਕੋਲ ਮਾਫ਼ੀ ਕਿਹੜੇ ਆਫਿਸਰ ਨੇ ਮੰਗੀ, ਤਾਂ ਹੁਣ ਲਿਖਤੀ ਰੂਪ ਦੇ ਵਿੱਚ ਤੁਹਾਡੇ ਕੋਲ ਜਿਹੜੀਆਂ ਤੁਹਾਡੀਆਂ ਮੰਗਾਂ ਸਨ ਉਹ ਮੰਗਾਂ ਉਹਨਾਂ ਨੇ ਮੰਨ ਲਈਆਂ ਨੇ, ਅਤੇ ਉਹ ਕਿਹੜੀਆਂ ਮੰਗਾਂ ਸੀ? ਦੇਖੋ ਜੀ, ਮਾਫ਼ੀ ਮੰਗੀ ਉਹਨਾਂ ਦੇ CMD ਜਿਹੜੇ ਉਹਨਾਂ ਦੇ ਹੁੰਦੇ ਡਾਇਰੈਕਟਰ ਪਲੱਸ ਚੀਫ ਜਿਹੜੇ ਹੁੰਦੇ ਆ, ਉਹਨਾਂ ਨੇ ਮੰਗੀ ਮਾਫ਼ੀ, ਅਤੇ ਅਪੋਲਜੀ ਲੈਟਰ ਸਾਡੇ ਕੋਲ ਮੇਲ 'ਚ ਆਈ ਹੈ ਜੀ। ਉਸ ਤੋਂ ਪਹਿਲਾਂ ਮਤਲਬ ਔਰ
ਤੁਹਾਡਾ ਦੂਸਰਾ ਪ੍ਰਸ਼ਨ ਕੀ ਸੀ? ਮੈਂ ਮੇਰਾ ਇਹ ਸੀਗਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਸੀਗੀਆਂ ਉਹ ਮੰਗਾਂ ਹੁਣ ਉਹਨਾਂ ਨੇ ਪੂਰੀਆਂ ਮੰਨ ਲਈਆਂ ਨੇ ਵੀਲ ਚੇਅਰ ਦੇ ਜਿਹੜੇ। ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕਿਹਾ ਕਿ ਕਿਸੇ ਵੀ ਵੀਲ ਚੇਅਰ ਦਾ ਬੇਸਿਕ ਰਾਈਟ ਹੁੰਦਾ ਹੈ ਕਿਸੇ ਡਿਸੇਬਲ ਦਾ ਵੀਲ ਚੇਅਰ ਲੈਣਾ। ਵੀਲ ਚੇਅਰ ਲੈਣਾ ਕਿਸੇ ਵੀ ਡਿਸੇਬਲ ਦਾ ਬੇਸਿਕ ਰਾਈਟ ਹੈ, ਉਹ ਤੋਂ ਕੋਈ ਚਾਰਜ ਨਹੀਂ ਲਿੱਤਾ ਜਾਊਗਾ। ਅਤੇ ਹੁਣ ਹਰ ਡਿਸੇਬਲ ਨੂੰ ਮੁਫਤ 'ਚ ਏਅਰ ਇੰਡੀਆ ਜਾਂ ਕਿਸੇ ਵੀ ਹੋਰ ਫਲਾਈਟ 'ਚ, ਮੈਂ ਏਅਰ ਇੰਡੀਆ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਕਿਉਂਕਿ ਮੇਰੀ ਪਰਸਨਲ ਲੜਾਈ ਨਹੀਂ ਸੀ, ਉਹ ਈਗੋ ਲੜਾਈ ਨਹੀਂ ਸੀ, ਕਿਉਂਕਿ ਏਅਰ ਇੰਡੀਆ ਨੇ ਸੈਂਸਟਾਈਜ਼ ਹੋ ਕੇ ਮੇਰੀ ਇਹ ਮੰਗ ਸੀਗੀ ਉਹਨਾਂ ਤੋਂ, ਮੈਂ ਜਿਹੜੀ ਮੰਗ ਸੀ ਸੀ ਬੀ ਡੀ 'ਚ ਕੀਤੀ ਸੀ ਕਿ ਇਹਨਾਂ ਬੱਚਿਆਂ ਨੂੰ, ਮਤਲਬ ਜਿਹੜੇ ਲੋਕ ਇਹਨਾਂ ਨਾਲ ਡੀਲ ਕਰਦੇ ਆ, ਉਹਨਾਂ ਨੂੰ ਇਹ ਦੱਸਿਆ ਜਾਵੇ ਕਿ ਡਿਸੇਬਲ ਲੋਕਾਂ ਨੂੰ ਕਿੱਦਾਂ ਟ੍ਰੀਟ ਕੀਤਾ ਜਾਂਦਾ ਹੈ, ਕਿਵੇਂ ਟ੍ਰੀਟ ਕਰੀਏ। ਇਸ ਦੋ ਸਾਲ ਦੇ ਸੰਘਰਸ਼ ਨੇ ਅਗਲੇ ਆਉਣ ਵਾਲੇ ਜਿਹੜੀ ਪੀੜ੍ਹੀ ਹੈਗੀ ਆ ਡਿਸੇਬਲ ਲੋਕ ਜੇ ਫਲਾਈਟ ਰਾਹੀਂ ਜੇ ਸਫ਼ਰ ਕਰਨਗੇ ਤਾਂ ਉਹਨਾਂ ਲਈ ਥੋੜ੍ਹਾ ਸੌਖਾ ਕਰਤਾ। ਦੂਜੀ ਮੰਗ ਇਹ ਸੀ ਕਿ ਉਹਨਾਂ ਨੂੰ ਪ੍ਰੋਪਰ ਜਿੱਦਾਂ ਸਾਨੂੰ ਆਖਰੀ 'ਚ ਚੜਾਇਆ, ਆਖਰੀ 'ਚ ਉਤਾਰਿਆ, ਅਤੇ ਪਹਿਲਾਂ ਚੜਾਓ ਆਖਰੀ 'ਚ ਉਤਾਰੋ ਤਾਂ ਕਿ ਡਿਸਕੰਫਰਟ ਘੱਟ ਹੋਵੇ, ਔਰ ਟੋਇਲਟ ਦੇ ਨੇੜੇ ਦੀ ਸੀਟ ਦਿਓ। ਜੇ ਇਨ ਬਿਟਵੀਨ ਉਹਨਾਂ ਨੂੰ ਉਤਰਨਾ ਤਾਂ ਉੱਥੇ ਵੀ ਉਹਨਾਂ ਨੂੰ ਪ੍ਰਾਈਵੇਟ, ਮਤਲਬ ਇੱਕ ਪ੍ਰਾਈਵੇਟ ਅਟੈਂਡੈਂਟ ਉਹਨਾਂ ਦੇ ਕੋਲ 24 ਘੰਟੇ ਚਾਹੀਦਾ ਜੇ ਲੋੜ ਹੈਗੀ ਆ ਤਾਂ। ਉਹਨਾਂ ਨੇ ਮੰਗ ਲਈ ਹੈ ਕਿ ਹਾਂ ਉਹਨਾਂ ਨੂੰ ਪ੍ਰਾਇਓਰਟੀ ਟੈਸਟ, ਮਤਲਬ ਅਸੀਂ ਤਰਜੀਹ ਦੇਵਾਂਗੇ। ਅਤੇ ਉਹਨਾਂ ਨੇ ਇਹ ਵੀ ਮੰਨਿਆ ਕਿ ਅੱਗੇ ਤੋਂ ਮਿਸਬਿਹੇਵ ਨਹੀਂ ਹੋਊਗਾ। ਮੈਂ ਮੰਨਦਾ ਕਿ ਇਸ ਗੱਲ ਨੂੰ ਉਹ ਫੋਲੋ ਕਰਨਗੇ, ਜੇ ਉਹ ਕਰਦੇ ਆ ਠੀਕ ਹੈ, ਨਹੀਂ ਤਾਂ ਸਾਡੇ ਕੋਲ ਹੋਰ ਵੀ ਆਪਸ਼ਨ ਹੈ। ਹੁਣ ਤਾਂ ਕਰਨਗੇ, ਉਹਨਾਂ ਨੂੰ ਇਹ ਡਰ ਰਹਿਣਾ ਕਿ ਵਿਵੇਕ ਜੋਸ਼ੀ ਵਰਗਾ ਹੋਰ ਕੋਈ ਨਾ ਆ ਜਾਵੇ। ਦੇਖੋ ਆਪਣੇ ਰਾਈਟਸ ਵਾਸਤੇ ਜਾਗਣਾ ਜ਼ਰੂਰੀ ਹੈ, ਔਰ ਜੇ ਸੁੱਤਾ ਰਹਿ ਗਿਆ ਬੰਦਾ ਤਾਂ ਉਹ ਰਾਈਟ ਕਲੇਮ ਨਹੀਂ ਕਰ ਸਕਦਾ। ਅੱਛਾ, ਇਹ 2 ਸਾਲ ਦੇ ਵਿੱਚ ਕਾਫੀ ਤੁਹਾਨੂੰ ਕੋਈ ਪੈਸੇ ਦਾ ਲਾਲਚ ਵੀ ਆਇਆ ਹੋਊਗਾ ਏਅਰ ਇੰਡੀਆ ਦੇ ਵੱਲੋਂ, ਜਾਂ ਕੋਈ ਹੋਰ ਕਿਸਮ ਦੀਆਂ ਕੋਈ ਗੱਲਾਂ ਵੀ ਹੁੰਦੀਆਂ? ਕੋਈ ਗੱਲ ਹੀ ਨਹੀਂ ਸੁਣੀ ਮੈਂ ਤਾਂ। ਉਦਾਂ ਲਾਲਚ ਆਏ ਸੀਗੇ ਉਹਨਾਂ ਦੇ? ਨਹੀਂ, ਉਹ ਮੈਨੂੰ ਕਹਿੰਦੇ ਸੀ, ਬਾਕੀ ਬੰਦੇ ਕਹਿੰਦੇ ਸੀਗੇ, ਮਤਲਬ ਏਅਰ ਇੰਡੀਆ ਵੱਲੋਂ ਨਹੀਂ ਆਇਆ, ਪਰ ਬਾਕੀ ਬੰਦੇ ਕਹਿੰਦੇ ਸੀ ਕੰਪਨਸੇਸ਼ਨ ਲੈ ਲਓ, ਇਹ ਕਰ ਲਓ। ਕੰਪਨਸੇਸ਼ਨ ਮੈਨੂੰ ਕੀ ਚਾਹੀਦਾ? ਮੇਰੇ ਲਈ ਕਿਸ ਮੈਟਰ ਦਾ ਕੰਪਨਸੇਸ਼ਨ? ਮੈਂ ਐਨ ਜੀ ਓ ਚਲਾਉਂਦਾ, ਬੱਚਿਆਂ ਵਾਸਤੇ, ਭਲਾਈ ਵਾਸਤੇ ਕੰਮ ਕਰ ਰਿਹਾ, ਏਬਲ ਡਿਸੇਬਲ ਵਾਸਤੇ ਕੰਮ ਕਰ ਰਿਹਾ, ਮੈਨੂੰ ਕੰਪਨਸੇਸ਼ਨ ਨਹੀਂ, ਮੈਨੂੰ ਰਾਈਟ ਚਾਹੀਦਾ। ਜੇ ਰਾਈਟ ਪਰਮਾਨੈਂਟਲੀ ਹੋ ਗਿਆ ਔਰ ਪੱਕੇ ਤਰੀਕੇ ਨਾਲ ਲਾਗੂ ਹੋ ਗਿਆ ਤਾਂ ਸਭ ਦਾ ਫਾਇਦਾ, ਮੇਰਾ ਇਕੱਲੇ ਦਾ ਫਾਇਦਾ ਨਹੀਂ ਹੈ। ਪਰ ਇਹਨਾਂ ਨੇ ਇਹ ਸਮਕ ਹੋ ਗਿਆ ਕਿ ਹਾਂ ਅੱਗੇ ਤਾਂ ਬੰਦਾ ਕੋਈ ਵੀ ਇਹਨਾਂ 'ਤੇ ਕੇਸ ਕਰਕੇ ਕੁਛ ਵੀ ਲੈ ਸਕਦਾ, ਬੇਸਿਕ ਰਾਈਟ ਮਿਲੇਗਾ ਉਹਨੂੰ, ਬੇਸਿਕ ਸਿਵਲ ਰਾਈਟ ਮਿਲਿਆ। ਇਹ ਪਹਿਲੀ ਵਾਰ ਸਾਡੀ ਬੇਸਿਕ ਜਿੱਤ ਹੈ ਕਿ ਡੋਮੈਸਟਿਕ ਏਅਰਲਾਈਨਸ ਵਾਸਤੇ ਕੋਈ ਗਾਈਡਲਾਈਨ ਇਸ਼ੂ ਨਹੀਂ ਸੀਗੀਆਂ ਅੱਜ ਤੱਕ, ਉਹ ਬਸ ਜਿਹੜੇ ਫੋਰਨ ਤੋਂ ਆਉਂਦੇ ਸੀ ਉਹਨਾਂ ਨੂੰ VIP ਟ੍ਰੀਟਮੈਂਟ ਮਿਲਦਾ ਸੀ, ਪਰ ਪੈਸੇ ਉਨੇ ਹੀ ਲੈਂਦੇ ਸੀ। ਹੁਣ ਉਹਨਾਂ ਨੇ ਕਿਹਾ ਇਹ ਬੇਸਿਕ ਰਾਈਟ ਹੈ, ਜਿਹੜਾ CCPD ਦੀ ਜਜਮੈਂਟ ਹੈ, ਉਹਦੇ ਕੋਈ ਵੀ ਚਾਰਜ ਨਹੀਂ ਲੈਣਗੇ, ਔਰ ਉਹਨਾਂ ਦੇ ਸਟਾਫ ਨੂੰ ਫੁੱਲੀ ਟ੍ਰੇਨਡ ਕੀਤਾ ਜਾਊਗਾ। ਮੈਂ ਮੰਨਦਾ ਕਿ ਜੇ ਕੀਤਾ ਜਾਵੇ, ਕਿਉਂਕਿ ਮੇਰੀ ਇਹ ਮੰਗ ਸੀ ਕਿ ਇਹਨਾਂ ਨੂੰ 3 ਹਫ਼ਤੇ ਟ੍ਰੇਨਿੰਗ ਦਿੱਤੀ ਜਾਵੇ ਕਿ ਕਿਸੇ ਸਪੈਸ਼ਲ ਸਕੂਲ ਦੇ ਵਿੱਚ ਜਿੱਥੇ ਇੱਦਾਂ ਦੇ ਬੱਚਿਆਂ ਨੂੰ ਡੀਲ ਕੀਤਾ ਜਾਂਦਾ। ਕਿਉਂਕਿ ਜਦ ਦੀਵਾਰ ਦੇ ਵੱਲ ਫੇਸ ਕਰਕੇ ਤੁਹਾਨੂੰ 1/2 ਘੰਟਾ ਬਹਿਣਾ ਪਏ ਨਾ, ਇੱਦਾਂ ਲੱਗਦਾ ਜਿੱਦਾਂ ਛੋਟੇ ਬੱਚੇ ਨੂੰ ਸਜ਼ਾ ਦੇ ਦਿੱਤੀ। ਮੈਨੂੰ ਲੱਗਾ ਕਿ ਮੈਂ ਪਤਾ ਨਹੀਂ ਕਿਹੜਾ ਪਾਪ ਕਰ ਲਿਆ, ਔਰ ਇਹ ਮੈਂ ਉਹਨਾਂ ਨੂੰ ਸਬਕ ਸਿਖਾਉਣ ਲਈ ਕੀਤਾ ਕਿ ਬਈ ਡਿਸੇਬਲ ਬੰਦਾ ਠੀਕ ਹੈ, ਡਿਸੇਬਲ ਹੁੰਦਾ ਪਰ ਮੈਂਟਲੀ ਡਿਸੇਬਲ ਨਹੀਂ ਹੁੰਦਾ, ਉਹ ਮੈਂਟਲੀ ਡਿਸੇਬਲ ਨੂੰ ਸੱਟ ਲੱਗਦੀ ਹੈ, ਅਤੇ ਹਰ ਇੱਕ ਬੰਦਾ ਆਪਣੇ ਰਾਈਟਸ ਵਾਸਤੇ ਲੜ ਸਕਦਾ। ਅੱਛਾ, ਹੁਣ ਲੋਕਡਾਊਨ ਤੋਂ ਪਹਿਲਾਂ ਤਾਂ ਤੁਸੀਂ ਜਿਵੇਂ ਬੱਚਿਆਂ ਨੂੰ ਟੀਚ ਕਰਦੇ ਸੀਗੇ, ਉਹਨਾਂ ਨੂੰ ਪੜ੍ਹਾਉਂਦੇ ਸੀਗੇ, ਤਾਂ ਹੁਣ ਲੋਕਡਾਊਨ ਦੇ ਵਿੱਚ ਕਿਵੇਂ ਫਿਰ ਤੁਹਾਡਾ ਟਾਈਮ ਪਾਸ ਹੁੰਦਾ? ਲੋਕਡਾਊਨ ਦੇ ਵਿੱਚ ਜੀ ਇੱਦਾਂ ਸੀਗਾ, ਲੋਕਡਾਊਨ ਤੋਂ ਬਾਅਦ ਸਾਨੂੰ ਬਹੁਤ ਸਾਰੀ ਆਪਸ਼ਨਸ ਆ ਗਈਆਂ, ਹੁਣ ਬੱਚੇ ਤਾਂ ਪੜ੍ਹਾਉਣੇ ਨਹੀਂ ਹੈ, ਅਤੇ ਸਾਡੇ ਕੋਲ ਹੋਰ ਆਪਸ਼ਨ ਆ ਗਿਆ, ਅਸੀਂ ਡਿਸੇਬਲ ਲੋਕਾਂ ਲਈ ਰੁਜ਼ਗਾਰ ਦੇ ਸਾਧਨ ਲੱਭ ਰਹੇ ਹਾਂ। ਕੌਂਸਲਿੰਗ ਮੇਰਾ ਕੰਮ ਹੈ, ਮੈਂ ਜਿੱਦਾਂ ਮੇਰੀ ਪੜ੍ਹਾਈ ਤੁਸੀਂ ਜਾਣਦੇ ਹੋਵੋਗੇ, BA LLB LLM MBA MSW, ਨਾਓ ਆਈ ਐਮ ਪਰਸੂਇੰਗ ਮਾਈ PhD ਇਨ ਡਿਸੇਬਿਲਟੀ ਮੈਨੇਜਮੈਂਟ। ਅਤੇ ਮੇਰਾ ਪਰਪਸ ਹੀ ਇਹ ਸੀਗਾ ਕਿ ਮੈਂ ਹੁਣ ਡਿਸੇਬਲ ਲੋਕਾਂ ਨੂੰ ਅਪਲਾਇਮੈਂਟ ਵਾਸਤੇ ਪੁੱਛ ਕਰਾਂ, ਔਨਲਾਈਨ ਕੰਮ ਦੇਖਾਂ ਜਿਹੜੇ ਕਿ ਜੈਨੂਅਨ ਹੈ, ਅਤੇ ਮੈਂ ਕਈ ਬੰਦੇ ਲਾਏ ਹੋਏ ਆ ਜਿਹੜੇ ਸਾਡੀ ਟੀਮ ਦੇ ਹਿੱਸਾ ਵੀ ਹੈਗੇ, ਔਰ ਮੇਰੀ ਫੈਮਿਲੀ ਸਪੋਰਟ ਮੈਨੂੰ ਪੂਰੀ ਹੈ, ਔਰ ਆਪਾਂ ਟਰਾਈ ਕਰ ਰਹੇ ਹਾਂ ਜੀ ਜਿਹਦੇ ਤੋਂ ਪੈਸੇ ਆ ਜਾਣ ਡਿਸੇਬਲ ਬੰਦੇ ਨੂੰ, ਵਾਕਈ ਆ ਜਾਣ, ਕਿਉਂਕਿ ਕਈ ਤਾਂ ਫੇਕ ਸਾਈਟਸ ਹੁੰਦੀਆਂ ਜਿਹਦੇ ਵਿੱਚ ਦੱਸਿਆ ਹੁੰਦਾ ਕਿ ਕਈ ਜਗ੍ਹਾ 'ਤੇ ਆਪਾਂ ਇਨਵੈਸਟ ਕਰਕੇ ਦੇਖ ਲਿਆ, ਕੋਈ ਪੈਸਾ ਨਹੀਂ ਆ ਰਿਹਾ, ਅਤੇ ਕਈ ਫੇਕ ਸਾਈਟਸ ਹੈਗੀਆਂ, ਕਈ ਹੋਰ ਚੀਜ਼ਾਂ ਹੈਗੀਆਂ। ਹੋਰ ਆਪਾਂ ਅੱਜ ਕੱਲ੍ਹ
एक गरीब कल्याण अन्न योजना के कॉल्स करने का टीचा रखा सी, पर मैं बहुत दुख हो रहा है। सरदार अमरजीत सिंह जी पहल, उन्होंने पहल थी कि पंजाब सरकार गरीब जेडे मात्र बेचारे डिसेबल लोगों वास्ते अनाज की सेवा उपलब्ध कराई जाए, पर आप 2000 बंद फोन किया होना जी और 150 बंद का साढ़े को रिस्पोंस आया। अच्छा। और इन्ना माड़ा रिस्पोंस आया है। ओके, आप जी दो चीज़ा मंगिया से जिदा ਲੋਕਾਂ ਨੇ ਸੋਚਿਆ ਕਿ ਅਸੀਂ ਫਰੌਡ ਕਰ ਰਹੇ ਹਾਂ। ਨਹੀਂ, ਆਪਾਂ ਕਿਹਾ ਕਿ ਤੁਹਾਨੂੰ ਰਾਸ਼ਨ ਮਿਲ, ਇਹ ਸਾਡਾ DSSO ਦਫ਼ਤਰ ਤੋਂ ਸਾਨੂੰ ਡਾਟਾ ਮਿਲਿਆ ਸੀ ਤੇ 28 ਤਰੀਕ ਨੂੰ ਸਾਡੇ 10 ਬੰਦੇ ਪਹਿਲਾਂ ਹੋਏ ਸੀ, ਫਿਰ 4-6 ਬੰਦੇ ਮਤਲਬ ਉਹਨਾਂ ਨੇ ਕੰਮ ਕੀਤਾ ਸੀ, ਪਰ 4 ਐਕਚੁਅਲੀ ਚ ਕੰਮ ਕੀਤਾ ਜਿਹਨਾਂ ਨੇ, ਉਹ 4 ਬੰਦੇ ਬਾਕੀ ਕੰਮ ਕਰਦੇ ਸੀ, ਬਾਕੀ ਬੰਦੇ ਭੱਜ ਗਏ ਸੀ ਕਿਉਂਕਿ ਲੋਕਾਂ ਦਾ ਰਿਸਪੋਂਸ ਇੰਨਾ ਡਰਾਵਣਾ ਸੀਗਾ। ਕਈ ਬੰਦੇ ਕਹਿੰਦੇ ਚੁਕਾ ਕੇ ਲੈ ਜਾਂਗੇ, ਮੈਂ ਕਿਹਾ ਜੀ ਸਾਡੀ NGO ਹੈ ਦੇਖ ਲਓ ਆ ਕੇ, ਅਸੀਂ ਐਡਰੈਸ ਦੇ ਵਿੱਚ ਨਾ ਉਹਨਾਂ ਦਾ ਕਸੂਰ ਆ ਨਾ ਤੁਹਾਡਾ, ਕਿਉਂਕਿ ਫਰੌਡ ਇੰਨੇ ਹੋਣ ਹੀ ਬਹੁਤ ਜ਼ਿਆਦਾ ਲੱਗੇ ਆ ਕਿ ਫੋਨ ਕਾਲ ਤੋਂ ਪੈਸੇ ਕਢਾ ਲੈਂਦੇ ਆ, ਸਾਰਾ ਕੁਝ ਹੋ ਜਾਂਦਾ, ਕਸੂਰ ਉਹਨਾਂ ਦਾ ਨਹੀਂ। ਨਹੀਂ, ਅਗਰ ਅਸੀਂ ਇੰਨੀ ਤਾਂ ਸਿਵਿਕ ਸੈਂਸ ਹੋਣੀ ਚਾਹੀਦੀ, ਅਗਰ ਬੰਦਾ ਮਤਲਬ ATM ਕਾਰਡ ਜਾਂ ਕੁਛ ਨੰਬਰ ਮੰਗ ਰਿਹਾ ਹੋਵੇ, ਅਸੀਂ ਡਿਸੇਬਿਲਟੀ ਸਰਟੀਫਿਕੇਟ ਮੰਗ ਰਹੇ ਹਾਂ, ਉਹਦੇ ਨਾਲ ਲਿੰਕ ਕਰਕੇ ਆਧਾਰ ਕਾਰਡ ਮੰਗ ਰਹੇ ਹਾਂ, ਹੋਰ ਕੋਈ ਗੱਲ ਨਹੀਂ ਮੰਗ ਰਹੇ। ਔਰ ਡਿਸੇਬਿਲਟੀ ਸਰਟੀਫਿਕੇਟ ਜੇ ਮੰਗ ਰਿਹਾ ਬੰਦਾ, ਉਹ ਡਿਸੇਬਲ ਬੰਦੇ ਦਾ ਕੀ ਨੁਕਸਾਨ ਕਰੂੰਗਾ, ਉਹਦਾ ਤਾਂ ਅਕਾਊਂਟ ਡਿਟੇਲ ਥੋੜ੍ਹੀ ਮੰਗ ਰਹੇ ਹਾਂ, ਆਧਾਰ ਨੰਬਰ ਮੰਗ ਰਹੇ ਕਿ ਉਹਦਾ, ਔਰ ਉਹਦਾ ਡਾਟਾ DSSO ਕੋਲ ਹੈਗਾ। ਤਾਂ ਇਹ ਫਿਰ ਹੁਣ ਤੁਸੀਂ ਰਾਸ਼ਨ ਜਿਹੜੇ 150 ਬੰਦਿਆਂ ਦਾ ਚਲੋ ਰਿਸਪੋਂਸ ਕੀਤਾ, ਤਾਂ ਉਹਨੂੰ ਰਾਸ਼ਨ ਭੇਜ ਰਹੇ ਹੋ ਫਿਰ? ਨਹੀਂ, ਇਹ ਸਾਡੀ ਜ਼ਿੰਮੇਵਾਰੀ ਨਹੀਂ ਹੈ ਜੀ, ਇਹ ਡਿਸਟ੍ਰਿਕਟ ਦਾ ਕੰਮ ਹੈ। ਉਹਨਾਂ ਨੇ ਇਹ ਸੁਨਿਸ਼ਚਿਤ ਕੀਤਾ ਕਿ ਜਿੱਦਾਂ ਹੀ ਉਹਨਾਂ ਦੇ ਆਧਾਰ ਕਾਰਡ ਅਪਰੂਵ ਹੋ ਜਾਣਗੇ ਅਤੇ ਉਹ ਉਹਨਾਂ ਦੇ ਜਿਹੜੇ ਰਿਸਪੈਕਟਿਵ ਡਿਪੂਸ ਹੋਣਗੇ ਉੱਥੇ ਰਾਸ਼ਨ ਪਹੁੰਚ ਜਾਏਗਾ, ਇਹ ਸੁਨਿਸ਼ਚਿਤ ਅਸੀਂ ਕਰ ਰਹੇ ਹਾਂ। ਅੱਛਾ, ਤੁਸੀਂ ਹੈਲਪ ਕਰ ਰਹੇ ਹੋ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਕਹਿ ਸਕਦੇ? ਬਸ ਅਸੀਂ ਪ੍ਰਸ਼ਾਸਨ ਦੀ ਹੈਲਪ ਕਰਨ ਦੀ ਸਜ਼ਾ ਪਾ ਰਹੇ ਹਾਂ। ਅੱਛਾ, ਮੈਂ ਥੋੜ੍ਹਾ ਜਿਹਾ ਫਿਰ ਪਹਿਲੇ ਮਸਲੇ 'ਤੇ ਆਉਣਾ, ਆਖਰੀ ਸਵਾਲ ਆ ਮੇਰਾ ਕਿ ਹੁਣ ਤੁਸੀਂ ਖੁਸ਼ ਹੋ ਏਅਰ ਇੰਡੀਆ ਤੋਂ? ਨਹੀਂ, ਹੁਣ ਤਾਂ ਮੈਂ ਇੱਕ ਵਾਰ ਦੁਬਾਰਾ ਕਰੋਨਾ ਕਾਲ ਹਟ ਜਾਵੇ ਫਿਰ ਮੈਂ ਏਅਰ ਇੰਡੀਆ 'ਚ ਦੁਬਾਰਾ ਟਰੈਵਲ ਕਰਕੇ ਦੇਖੂੰਗਾ, ਵੈਦਰ ਮਤਲਬ ਉਹਨਾਂ ਦਾ ਟ੍ਰੀਟਮੈਂਟ ਕਿੱਦਾਂ ਹੁੰਦਾ, ਫਿਰ ਉਹ ਡਿਸਾਈਡ ਕਰਦਾ ਕਿ ਮੈਂ ਖੁਸ਼ ਹੋਊਂਗਾ ਕਿ ਦੁਖੀ ਹੋਊਂਗਾ। ਕਾਗਜ਼ਾਂ 'ਤੇ ਗੱਲਾਂ ਤਾਂ ਬਹੁਤ ਚਿਰਾਂ ਤੋਂ ਹੁੰਦੀਆਂ ਵੀ, ਐਕਸੈਸੀਬਿਲਟੀ ਦੀ ਗੱਲ ਹੁੰਦੀ ਹੈ ਜਾਂ ਕੋਈ ਹੋਰ ਗੱਲ ਹੁੰਦੀ, ਕਾਗਜ਼ਾਂ 'ਤੇ ਹਮੇਸ਼ਾ ਗੱਲਾਂ ਹੁੰਦੀਆਂ, ਪਰ ਇੰਪਲੀਮੈਂਟ ਕਿੱਦਾਂ ਦਾ ਹੁੰਦਾ ਉਹ ਮੈਨੂੰ ਦੇਖਣ ਦੀ ਚਾਹੰਗ ਰਹੇਗੀ। ਅਤੇ ਉਹ ਤੁਸੀਂ ਆਉਣ ਵਾਲੇ ਦਿਨਾਂ 'ਚ ਫਲਾਈਟ 'ਚ ਬੈਠ ਕੇ ਦੇਖੋਗੇ ਕਿ ਸੱਚ ਹੀ ਇੰਨਾ ਕੀਤਾ ਕਿ ਨਹੀਂ ਕੀਤਾ, ਵਾਕਈ ਕੀਤਾ ਕਿ ਨਹੀਂ ਕੀਤਾ, ਕਿਉਂਕਿ ਕਾਗਜ਼ਾਂ 'ਚ ਬਹੁਤ ਕੁਛ ਕਹਿੰਦੀ ਹੈ, ਕਿਉਂਕਿ ਏਅਰ ਇੰਡੀਆ ਨੇ ਬਹੁਤ ਕੁਛ ਦਾਅਵੇ ਕੀਤੇ ਸੀਗੇ, 50% ਮੁਫ਼ਤ ਹੈ ਜੀ, ਸਭ ਕੁਛ ਮੁਫ਼ਤ ਹੈ, ਔਰ ਪਹਿਲਾਂ ਦੱਸੋਗੇ ਤਾਂ ਇਹ ਚੀਜ਼ ਹੈ, ਅਸੀਂ ਸਭ ਕੁਛ ਕਰਦੇ। ਮੈਂ ਬਹੁਤ ਚਿਰਾਂ ਤੋਂ ਫਲਾਈਟ ਦੇ ਵਿੱਚ ਘੁੰਮੇ ਹਾਂ, ਬਹੁਤ ਜਗ੍ਹਾ ਗਿਆ, ਪਰ ਏਅਰ ਇੰਡੀਆ ਦਾ ਨਾਮ ਜਿਹੜਾ ਮੇਰਾ, ਹੁਣ ਮੈਂ ਏਅਰ ਇੰਡੀਆ ਨੂੰ ਥੈਂਕ ਯੂ ਕਰਦਾ ਕਿ ਉਹਨਾਂ ਨੇ ਐਕਚੁਅਲੀ ਸੈਂਸਟਾਈਜ਼ ਹੋ ਕੇ ਸੋਚਿਆ। ਚਲੋ 2 ਸਾਲ ਲੱਗ ਗਏ, ਪਰ 2 ਸਾਲ ਬਾਅਦ ਜੇ ਵੀ ਅਕਲ ਆ ਜਾਏ ਤਾਂ ਫਿਰ ਵੀ ਕੋਈ ਵੱਡੀ ਗੱਲ ਨਹੀਂ। ਸੈਂਸਟਾਈਜ਼ ਹੋਣਾ ਔਰ ਸਮਝਣਾ ਚੀਜ਼ ਨੂੰ ਕਿ ਹਾਂ ਕਿਸੇ ਨੂੰ ਪੇਨ ਹੁੰਦੀ ਹੈ, ਕਿਸੇ ਨੂੰ ਤਕਲੀਫ਼ ਹੁੰਦੀ ਹੈ, ਸਾਡੇ ਵਾਂਗ ਦੂਜਾ ਵੀ ਇਨਸਾਨ ਹੈ। ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਅਤੇ ਆਪਣੇ ਵਿਚਾਰ ਸਾਂਝੇ ਕੀਤੇ। ਸੋ ਵਿਵੇਕ ਜੋਸ਼ੀ ਹੋਣੀ 100% ਡਿਸੇਬਲ ਨੇ, ਪਰ ਇਹਨਾਂ ਦੀ ਹਿੰਮਤ ਅਤੇ ਸੋਚ ਡਿਸੇਬਲ ਨਹੀਂ ਗੀ, ਤਾਂ ਆਪਣੀ ਸੋਚ ਅਤੇ ਆਪਣੇ ਹੱਕ ਦੇ ਲਈ ਇਹ ਲੜਨਾ ਜਾਣਦੇ ਨੇ, ਕਿਉਂਕਿ ਸਟੱਡੀ ਵੀ ਵਕਾਲਤ ਇਹਨਾਂ ਨੇ ਕੀਤੀ ਹੈ, PhD ਵੀ ਇੱਕ ਜਿਹੜੀ ਇਹਨਾਂ ਨੇ ਕੀਤੀ ਹੋਈ ਹੈ, ਅਤੇ ਆਪਣੇ ਹੱਕਾਂ ਲਈ ਅਤੇ ਲੋਕਾਂ ਦੇ ਹੱਕਾਂ ਲਈ ਇਹ ਲੜਦੇ ਰਹੇ ਨੇ, ਅਤੇ ਜ਼ਿੰਦਗੀ ਦਾ ਮੋਟਿਵ ਵੀ ਇਹਨਾਂ ਦੇ ਇਹੀ ਹੈ ਕਿ ਕਿਸੇ ਨੂੰ ਜਿਹੜੀਆਂ ਤਕਲੀਫਾਂ ਮੈਨੂੰ ਆ ਗਈਆਂ ਨੇ ਉਹ ਗਾਂ ਹੋਰ ਕਿਸੇ ਨੂੰ ਨਾ ਆਉਣ। ਸੋ ਵੱਡੀ ਗੱਲ ਇਹ ਹੈ ਕਿ ਏਅਰ ਇੰਡੀਆ ਨੂੰ ਆਪਣੇ ਰੂਲਸ ਬਦਲਨੇ ਪਏ ਆ ਇਹਨਾਂ ਦੇ ਕਰਕੇ, ਕਿਉਂਕਿ 1185 ਰੁਪਏ ਦੀ ਵੀਲਚੇਅਰ ਇੱਕ ਜਹਾਜ਼ ਦੀ ਸੀਟ ਤੱਕ ਦੇ ਉਹ ਪੈਸੇ ਲੈਂਦੇ ਸੀਗੇ, ਪਰ ਹੁਣ ਇਹਨਾਂ ਦੀ 1-2 ਸਾਲ ਦੇ ਸੰਘਰਸ਼ ਨੇ ਇਹ ਚੀਜ਼ ਉਹਨਾਂ ਦੇ ਰੂਲ ਜਿਹੜੇ ਹੈ ਬਦਲ ਕੇ ਰੱਖ ਦਿੱਤੇ ਆ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਜਲੰਧਰ।